कितना बुरा हाल। कमाल है यार, कमाल जिवें सिर ही करिया पिया। स्टॉर्म है, स्टॉर्म, स्नो स्टॉर्म। देखी जाओ फिर। बहुत ज़्यादा ठंड हुई पई है। तुर गए फिर। गड्डी फसी खड़ी है। नो गाइस, मैक फिलिप तो जाना चाहिए, इधरला रोड तो साफ नहीं दिता हूँ। ओके इधर तो गड्डियां खड़ियां ने 3-4 फसियां। बाबे अपनी भी गड्डी फस गई, आप कढ़ लेनी है। ਕੱਢ ਲਈ ਆਪਾਂ ਪਤਾ ਖੱਡੇ ਚੋਂ ਟਰਾਲੀ ਕੱਢ ਲਈਦੀ ਹੈ ਤਾਂ ਫਿਰ ਵੀ ਗੱਡੀ ਆ। ਬੁਰਾ ਹਾਲ ਹੋਇਆ ਪਿਆ, ਕਮਾਲ ਆ ਯਾਰ। ਇੰਨੀ ਸਨੋ ਪਹਿਲੀ ਵਾਰੀ ਦੇਖੀ ਆ, ਪਹਿਲੀ ਵਾਰੀ। ਜਮੀ ਬੁਰਾ ਹਾਲ ਹੀ ਆ। ਦੇਖੋ ਇਹਦੇ ਉੱਤੇ ਬੁਰਾ ਹਾਲ ਕੀ ਹੋਊਗਾ यार। इन्नी स्नो पहली बारी देखी है मैं। बुरा हाल होया पे लोगों का, कमाल करती है। ऐ हिसाब लाओ भी, देखो बरोला ही चलदा गा स्नो का। सिर आ जा मूरे सारी स्नो उड़ रही है। कोई मेरे शीशे ते फॉग नहीं जमी हुई, सारी स्नो है उड्डी जाती है। गड्डी सीधे लैन च जा ही नहीं रही, मैं ही नहीं सीधा।
ਬਾਬੇ ਉਹ ਬੁਰਾ ਹਾਲ। ਜਦੋਂ ਮੈਂ ਘਰੋਂ ਨਿਕਲਿਆ ਬਾਹਰ ਦਾ ਡੋਰ ਖੋਲਿਆ, ਘੱਟੋ ਘੱਟ ਜ਼ਿਆਦਾ ਨਹੀਂ ਤਾਂ 1 ਫੁੱਟ ਸਨੋ ਜੰਮੀ ਪਈ ਸੀਗੀ ਮੇਰੇ ਪੈਰਾਂ ਤੋਂ 2 ਗਿੱਠਾਂ ਉੱਤੇ ਤੱਕ ਸਨੋ ਜੰਮੀ ਪਈ ਸੀ। ਜੰਮੀ ਤਾਂ ਨਹੀਂ ਪਈ ਸੀ, ਮਤਲਬ ਇਕੱਠੀ ਹੋਈ ਪਈ ਸੀ, ਬਿਕੋਜ਼ ਸਟਾਰਮ ਆ ਤਾਂ ਹਵਾ ਨਾਲ ਇਕੱਠੀ ਹੋ ਗਈ ਉੱਡ ਉੱਡ ਕੇ। ਥੋੜਾ ਜਿਹਾ ਬਾਹਰ ਨਿਕਲਿਆ ਗੱਡੀ ਕੋਲੇ, ਉੱਥੇ ਥੋੜੀ ਜਿਹੀ ਜ਼ਿਆਦਾ ਸੀ, ਬਿਕੋਜ਼ ਉਹ ਜ਼ਿਆਦਾ ਬਾਹਰ ਦਾ ਏਰੀਆ ਜਿਹਾ ਨਾ, ਤਾਂ ਡੋਰ ਤੋਂ ਬਾਹਰ ਜਾ ਗਿਆ। ਉੱਥੇ ਜ਼ਿਆਦਾ ਇਕੱਠੀ ਹੋਈ ਪਈ ਸੀ। ਇੱਥੇ ਰੋਡ ਤੇ, ਆਹ ਰੋਡ ਤੇ ਠੀਕ ਆ। ਉਹ ਜਿਹੜੇ ਰੋਡ ਤੇ ਪਹਿਲਾਂ ਗਿਆ ਸੀ ਮੈਂ, ਉੱਥੇ ਜ਼ਿਆਦਾ ਸੀ, ਉੱਥੇ ਸਾਫ਼ ਨਹੀਂ ਕੀਤੀ। ਆਹ ਰੋਡ ਤੇ ਠੀਕ ਹੈ। ਦੇਖੋ ਮੈਂ ਕਿੱਦਾਂ ਦੀ ਟੋਪੀ ਲਈ ਆ। ਏਦਾਂ ਦੀ ਟੋਪੀ ਲੈ ਕੇ ਰੱਖਿਆ ਕਰੋ ਜ਼ਿਆਦਾ ਸਮਾਂ ਚ। ਇੱਥੋਂ ਬੰਦ ਵੀ ਹੋ ਜਾਂਦੀ ਹੈ ਜੀ ਏਦਾਂ, ਪਰ ਮੈਨੂੰ ਲੋੜ ਹੀ ਨਹੀਂ। ਬਾਹਰ ਕਿੰਨੀ ਸਨੋ ਉੱਡ ਰਹੀ ਹੈ। ਦੋਸਤੋ ਆ ਮੇਰੀ ਪੁਰਾਣੀ ਕੰਪਨੀ ਜਿੱਥੇ ਮੈਂ ਪਹਿਲਾਂ ਕੰਮ ਕਰਦਾ ਸੀ। ਬੱਲੇ ਉਹ ਇੱਥੇ ਆਏ ਬੈਠੇ ਨੇ ਲੋਕ ਹੀ ਨਹੀਂ ਸੁਣਿਆ। ਬੜੀ ਸਨੋ ਚ ਹੈ, ਕਮਾਲ ਕਰਤੀ। आगे कुछ नहीं दिखाई दे रहा है, अंधेरे में तीर ठोक रहा हूं। कुछ नहीं दिखता यार आगे, बहुत ज्यादा स्नो। जितने ਦਾ ਮੈਂ ਵਿਨੀਪੈਗ ਆਇਆ 3 ਸਾਲ ਹੋ ਗਏ, ਅੱਜ ਪਹਿਲੀ ਵਾਰੀ ਇੰਨੀ ਸਨੋ ਦੇਖੀ ਆ ਮੈਂ। ਸਟਾਰਮ ਆ ਕੀ ਹੈ, ਟ੍ਰੇਨ ਹੈ ਤਾਂ ਟ੍ਰੇਨ ਹੀ ਨਾ ਪਲਟੀ। ਕਮਾਲ ਕਰਤੀ ਹੈ, ਕਮਾਲ। क्या बात है। ਬਾਬੇ ਉਹ ਬੁਰਾ ਹਾਲ ਹੋਇਆ ਪਿਆ। ਇੰਨੀ ਸਨੋ ਮਹਾਰਾਜ, ਪਹਿਲੀ ਵਾਰੀ ਦੇਖੀ ਇੰਨੀ ਸਨੋ। ਲੈ ਆ ਮੇਰੀ ਲੱਤ ਆ ਇੰਨੀ ਸਨੋ ਆ। ਇੰਨੀਆਂ ਤਾਂ ਪਿੰਡ ਰੂੜੀਆਂ ਨਹੀਂ ਹੁੰਦੀਆਂ ਜਿੰਨੀ ਸਨੋ ਲੱਗ ਗਈ।